ਸ਼੍ਰੀ ਅਕਾਲ ਗਾਇਜ਼, ਮੇਰੇ ਵੱਲੋਂ ਪਿਆਰ ਭਰੀ ਸਭ ਨੂੰ। ਮੇਰਾ ਨਾਮ ਹੈ ਜੀ ਇੰਦਰ ਰੈਮੀ। ਸੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਮੋਰਨੀ ਦਸਤਾਰ ਯਾਨੀ ਕਿ ਇਸ ਤਰੀਕੇ ਦੀ ਪੱਗ ਆਪਾਂ ਕਿੱਦਾਂ ਬਣ ਸਕਦੇ ਹਾਂ ਬਹੁਤ ਹੀ ਸਿੰਪਲ ਤਰੀਕੇ ਨਾਲ। ਇਹ ਪੱਗ ਬਹੁਤ ਜ਼ਿਆਦਾ ਆਸਾਨ ਹੈ ਐਜ਼ ਕੰਪੇਅਰ ਟੂ ਬਟਨ ਵਾਲੀ ਪੱਗ ਐਂਡ ਪਟਿਆਲਾ ਸ਼ੇਪ ਪੱਗ। ਯੰਗਸਟਰਸ ਜਿਹੜੇ ਵੀ ਪੱਗ ਬੰਨਣੀ ਸਿੱਖਣਾ ਚਾਹੁੰਦੇ ਆ ਉਹ ਇਸ ਤਰੀਕੇ ਦੀ ਪੱਗ ਤੋਂ ਸ਼ੁਰੂਆਤ ਕਰਨ, ਉਹਨਾਂ ਵਾਸਤੇ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਊਗਾ। ਇਸ ਪੱਗ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਜੀ, ਇਸ ਪੱਗ ਦਾ ਕੱਪੜਾ ਜੀ ਫੁੱਲ ਵॉयल ਤੇ ਇਹਦੀ ਲੈਂਥ ਹੈ 515 ਯਾਨੀ ਕਿ 5.25 ਮੀਟਰ ਦੀ ਮੇਰੀ ਪੱਗ ਆ। ਤੇ ਲੈਂਥ ਤੁਸੀਂ ਆਪਣੇ ਫੇਸ ਦੇ ਅਕੋਰਡਿੰਗ ਜੋ ਤੁਹਾਨੂੰ ਜੱਚਦੀ ਹੈ, ਛੋਟੀ ਜੱਚਦੀ ਹੈ, ਵੱਡੀ ਜੱਚਦੀ ਹੈ, ਉਹ ਤੁਸੀਂ ਲੈ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਲੀਜ਼ ਮੇਰਾ YouTube ਚੈਨਲ ਸਬਸਕ੍ਰਾਈਬ ਕਰ ਲਿਓ ਤੇ ਪਲੀਜ਼ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ ਵੀਡੀਓ ਦਾ ਟਿਊਟੋਰੀਅਲ। ਸੋ ਲੈਟਸ ਗੋ।
ਥੈਂਕ ਯੂ ਸੋ ਮਚ ਗਾਇਜ਼ ਮੇਰੀ ਵੀਡੀਓ ਦੇਖਣ ਵਾਸਤੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਿੱਚੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਪਲੀਜ਼ ਇਹਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਮੇਰੀ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਕਿ ਮੈਂ ਇੰਸਟਾਗ੍ਰਾਮ ਤੇ ਆਪਣੀ ਫਨੀ ਵੀਡੀਓਜ਼ ਤੇ ਐਂਟਰਟੇਨਿੰਗ ਵੀਡੀਓਜ਼ ਅਪਲੋਡ ਕਰਦਾ ਰਹਿਣਾ। ਤੁਸੀਂ ਪਲੀਜ਼ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਜਾ ਕੇ, ਤੇ ਉੱਥੇ ਤੁਸੀਂ ਮੈਨੂੰ ਪੱਗ ਦੇ ਰਿਲੇਟਡ ਕੁਝ ਵੀ ਪੁੱਛ ਸਕਦੇ ਹੋ ਤੇ ਮੈਂ ਤੁਹਾਨੂੰ ਉਹ ਦੱਸ ਦਿਆ ਕਰੂੰਗਾ। ਸੋ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਟਿਲ ਦੈਨ ਟੇਕ ਕੇਅਰ। ਸਤਿ ਸ਼੍ਰੀ ਅਕਾਲ।